ਲੋਹਾ ਖਾਣ ਵਾਲਾ ਇੱਕ ਇਨਸਾਨ, ਇੱਕ ਬੁੱਢੀ ਔਰਤ ਜਿਸ ਦੇ ਸਿਰ ਵਿੱਚ ਬੱਕਰੀ ਵਾਂਗ ਸਿੰਗ ਉੱਗ ਰਹੇ ਹਨ, ਇੱਕ ਅਜੀਬ ਬਿਮਾਰੀ ਵਾਲਾ ਇਨਸਾਨ ਅਤੇ ਇੱਕ 33,000 ਫੁੱਟ ਦੀ ਉਚਾਈ ਤੋਂ ਬਿਨਾਂ ਪੈਰਾਸ਼ੂਟ ਤੋਂ ਡਿੱਗ ਕੇ ਬਚਣ ਵਾਲੀ ਔਰਤ। ਅੱਜ ਅਸੀਂ ਚਾਰ ਇਸ ਤਰ੍ਹਾਂ ਦੇ ਐਕਸਟਰਾਆਰਡੀਨਰੀ ਹਿਊਮਨ ਦੇ ਬਾਰੇ ਜਾਣਾਂਗੇ ਜਿਨ੍ਹਾਂ ਮੈਡੀਕਲ ਸਾਇੰਸ ਨੂੰ ਹੈਰਾਨ ਕਰਕੇ ਰੱਖਿਆ ਹੈ। ਮਿਸ਼ੇਲ ਲੀਟਿਟੋ ਦਾ ਸਬੰਧ ਫਰਾਂਸ ਤੋਂ ਹੈ। ਦੇਖਣ ਨੂੰ ਤਾਂ ਇੱਕ ਨਾਰਮਲ ਵਿਅਕਤੀ ਲੱਗਦਾ ਹੈ, ਪਰ ਇਸ ਨੇ ਆਪਣੀ ਜ਼ਿੰਦਗੀ ਵਿੱਚ ਉਹ ਕੰਮ ਕੀਤੇ ਹਨ ਜਿਸ ਬਾਰੇ ਕੋਈ ਨਾਰਮਲ ਵਿਅਕਤੀ ਸੋਚ ਵੀ ਨਹੀਂ ਸਕਦਾ। ਇਹ ਦੁਨੀਆ ਦਾ ਸਿਰਫ ਇੱਕ ਇਸ ਤਰ੍ਹਾਂ ਦਾ ਸ਼ਖਸ ਹੈ ਜੋ ਮੈਟਲ ਖਾਂਦਾ ਹੈ, ਲੋਹਾ ਖਾਂਦਾ ਹੈ। ਮੈਟਲ ਵੀ ਕੋਈ ਸਿੰਪਲ ਫਾਰਮ ਵਿੱਚ ਨਹੀਂ, ਬਲਕਿ ਨੋਕੀਲੇ ਅਤੇ ਤੇਜ਼ ਧਾਰ ਵਾਲੇ ਪੀਸ। ਜਦੋਂ ਇਹ 9 ਸਾਲ ਦਾ ਸੀ ਤਾਂ ਉਸਨੇ ਪਹਿਲੀ ਵਾਰ ਮੈਟਲ ਖਾਧਾ ਸੀ ਅਤੇ 16 ਸਾਲ ਦੀ ਉਮਰ ਤੱਕ ਇਹ ਪਬਲਿਕ ਦੇ ਸਾਹਮਣੇ ਮੈਟਲ ਖਾਣ ਦੇ ਕਾਰਨਾਮੇ ਕਰਕੇ ਦਿਖਾਉਣ ਲੱਗ ਪਿਆ ਸੀ। ਪਹਿਲਾਂ ਤਾਂ ਲੋਕਾਂ ਨੂੰ ਲੱਗਦਾ ਸੀ ਕਿ ਇਹ ਡਰਾਮਾ ਕਰ ਰਿਹਾ ਹੈ, ਪਰ ਮੈਟਲ ਖਾਣ ਤੋਂ ਬਾਅਦ ਕਈ ਵਾਰ ਇਸ ਦੇ ਐਕਸ-ਰੇ ਕੀਤੇ ਗਏ ਜਿਸ ਵਿੱਚ ਮੈਟਲ ਦੇ ਪੀਸਾਂ ਨੂੰ ਡਾਈਜੈਸਟਿਵ ਟਰੈਕਟ ਤੋਂ ਲੰਘਦੇ ਹੋਏ ਦੇਖਿਆ ਗਿਆ। ਡਾਕਟਰਸ ਦਾ ਕਹਿਣਾ ਹੈ ਕਿ ਮਿਸ਼ੇਲ ਦਾ ਸਟੋਮਕ ਹੱਦ ਤੋਂ ਜ਼ਿਆਦਾ ਸਟਰੋਂਗ ਹੋਣ ਦੇ ਕਾਰਨ ਇਹ ਜ਼ਿਆਦਾ ਐਸਿਡ ਪ੍ਰੋਡਿਊਸ ਕਰਦਾ ਹੈ। ਇਸ ਹਾਲਤ ਵਿੱਚ ਇਹ ਰੋਜ਼ਾਨਾ 900 ਗ੍ਰਾਮ ਮੈਟਲ ਨੂੰ ਆਸਾਨੀ ਨਾਲ ਹਜਮ ਕਰ ਸਕਦਾ ਹੈ। ਮਿਸ਼ੇਲ ਨੇ ਆਪਣੀ ਜ਼ਿੰਦਗੀ ਵਿੱਚ ਸਿਰਫ ਪਬਲਿਕ ਅਪੀਅਰੈਂਸ ਵਿੱਚ ਹੀ 18 ਬਾਈਸਾਈਕਲਸ, 15 ਸ਼ਾਪਿੰਗ ਟਰਾਲੀਜ਼, 6 ਚੈਂਡਲਸ, 2 ਬੈਡਸ, 7 ਟੀਵੀ, ਇੱਕ 500 ਮੀਟਰ ਦੀ ਸਟੀਲ ਦੀ ਚੇਨ ਅਤੇ ਇੱਕ ਪੂਰਾ ਜਹਾਜ਼ ਵੀ ਖਾ ਕੇ ਦਿਖਾਇਆ। ਜੀ ਹਾਂ, ਇਸ ਨੂੰ ਸੈਸਨਾ 150 ਮਾਡਲ ਦਾ ਪੂਰਾ ਜਹਾਜ਼ ਖਾਣ ਵਿੱਚ 2 ਸਾਲ ਦਾ ਸਮਾਂ ਲੱਗਾ। ਉਸ ਦਾ ਮੈਟਲ ਖਾਣ ਦਾ ਤਰੀਕਾ ਇਹ ਸੀ ਕਿ ਉਹ ਪਹਿਲਾਂ ਖਾਣ ਵਾਲੀ ਚੀਜ਼ ਦੇ ਛੋਟੇ-ਛੋਟੇ ਪੀਸ ਕਰਦਾ ਅਤੇ ਫਿਰ ਮਿਨਰਲ ਆਇਲ ਜਾਂ ਪਾਣੀ ਦੀ ਮਦਦ ਦੇ ਨਾਲ ਉਸ ਨੂੰ ਨਿਗਲ ਲੈਂਦਾ। ਮਿਸ਼ੇਲ ਦਾ ਕਹਿਣਾ ਹੈ ਕਿ ਰੋਜ਼ 900 ਗ੍ਰਾਮ ਮੈਟਲ ਖਾਣ ਦੇ ਨਾਲ ਉਸ ਦੀ ਜ਼ਿੰਦਗੀ ਵਿੱਚ ਕੋਈ ਅਸਰ ਨਹੀਂ ਪੈਂਦਾ ਅਤੇ ਅੱਜ ਤੱਕ ਇਸ ਤਰ੍ਹਾਂ ਕਰਨ ਦੇ ਨਾਲ ਉਸ ਨੂੰ ਕੋਈ ਵੀ ਤਕਲੀਫ ਨਹੀਂ ਹੋਈ। ਮਿਸ਼ੇਲ ਨੂੰ ਗਿਨੀਜ਼ ਬੁੱਕ ਨੇ ਵੀ ਸਟਰੋਂਗੈਸਟ ਡਾਈਟ ਖਾਣ ਦਾ ਵਰਲਡ ਰਿਕਾਰਡ ਦਿੱਤਾ ਹੈ। ਪਰ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇੰਨਾ ਜ਼ਿਆਦਾ ਮੈਟਲ ਖਾਣ ਵਾਲੇ ਨੂੰ ਵੈਸੇ ਤਾਂ ਕੁਝ ਨਹੀਂ ਹੁੰਦਾ, ਪਰ ਜਦੋਂ ਉਹ ਅਸਲੀ ਨਰਮ ਨਾਰਮਲ ਖਾਣਾ ਖਾਂਦਾ ਹੈ ਤਾਂ ਉਸ ਦੀ ਤਬੀਅਤ ਵਿਗੜ ਜਾਂਦੀ ਹੈ। 1997 ਵਿੱਚ ਮਿਸ਼ੇਲ ਨੇ ਮੈਟਲ ਖਾਣਾ ਬੰਦ ਕਰ ਦਿੱਤਾ ਤਾਂ ਉਸ ਤੋਂ ਕੁਝ ਸਾਲਾਂ ਬਾਅਦ ਹੀ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਨੰਬਰ 3, ਡਾਕਟਰ ਇਸ ਤਰ੍ਹਾਂ ਦਾ ਕੇਸ ਆਪਣੀ ਲਾਈਫ ਵਿੱਚ ਪਹਿਲੀ ਵਾਰ ਦੇਖ ਰਹੇ ਸਨ ਜਦੋਂ ਉਸ ਚਾਈਨੀਜ਼ ਔਰਤ ਦੇ ਸਿਰ ਉੱਪਰ ਬੱਕਰੀ ਵਾਂਗ ਸਿੰਗ ਨਿਕਲਣਾ ਸ਼ੁਰੂ ਹੋਏ। ਚਾਈਨਾ ਦੀ ਹੈਨਾਨ ਪ੍ਰੋਵਿੰਸ ਦੀ 101 ਸਾਲਾਂ ਦੀ ਰੂਈ ਫਾਂਗ ਨਾਮ ਦੀ ਇਸ ਬੁੱਢੀ ਬੇਬੇ ਦੀ ਸਾਰੀ ਜ਼ਿੰਦਗੀ ਨਾਰਮਲ ਗੁਜ਼ਰੀ, ਪਰ 100 ਸਾਲ ਦੀ ਉਮਰ ਵਿੱਚ ਉਸ ਦੇ ਮੱਥੇ ਉੱਪਰ ਇੱਕ ਸਖਤ ਗੰਢ ਨਿਕਲਣਾ ਸ਼ੁਰੂ ਹੋਈ। ਇੱਕ ਹੀ ਸਾਲ ਵਿੱਚ ਇਹ 6 ਇੰਚ ਲੰਮਾ ਇੱਕ ਸਿੰਗ ਬਣ ਗਿਆ, ਬਲਕਿ ਮੱਥੇ ਦੇ ਦੂਸਰੀ ਸਾਈਡ ਵੀ ਇੱਕ ਹੋਰ ਸਿੰਗ ਨਿਕਲ ਰਿਹਾ ਹੈ। ਡਾਕਟਰਸ ਦਾ ਕਹਿਣਾ ਹੈ ਕਿ ਇਹ ਸਿੰਗ ਉਸ ਮਟੀਰੀਅਲ ਦਾ ਬਣਿਆ ਹੈ ਜਿਸ ਤੋਂ ਇਨਸਾਨ ਦੇ ਨਾਖੂਨ ਬਣਦੇ ਹਨ, ਪਰ ਇਹ ਬੱਕਰੀ ਦੇ ਵਾਂਗ ਇਸ ਬੇਬੇ ਦੇ ਸਿਰ ਵਿੱਚ ਕਿਵੇਂ ਨਿਕਲਿਆ, ਇਹ ਮੈਡੀਕਲ ਸਾਇੰਸ ਨਹੀਂ ਸਮਝ ਸਕੀ। ਨੰਬਰ 2, 1985 ਤੋਂ ਕਲਾਈਵ ਵੇਰਿੰਗ ਨਾਮ ਦੇ ਇਸ ਵਿਅਕਤੀ ਨੂੰ ਇੱਕ ਅਜੀਬ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਿਮਾਰੀ ਨੇ ਕਲਾਈਵ ਦੇ ਨਰਵਸ ਸਿਸਟਮ ਉੱਪਰ ਹਮਲਾ ਕੀਤਾ ਅਤੇ ਉਸ ਸਮੇਂ ਤੋਂ ਲੈ ਕੇ ਇਹ ਆਪਣੇ ਦਿਮਾਗ ਵਿੱਚ ਨਵੀਂ ਮੈਮਰੀ ਸਟੋਰ ਨਹੀਂ ਕਰ ਪਾ ਰਿਹਾ ਹੈ। ਇਸ ਬਿਮਾਰੀ ਨੂੰ ਮੈਡੀਕਲ ਟਰਮ ਵਿੱਚ ਅਮਨੀਸ਼ੀਆ ਕਿਹਾ ਜਾਂਦਾ ਹੈ। ਵੇਰਿੰਗ ਦੁਨੀਆ ਦੇ ਇੱਕ ਇਸ ਤਰ੍ਹਾਂ ਦੇ ਸ਼ਖਸ ਹਨ ਜੋ ਸਿਰਫ 7 ਸੈਕਿੰਡ ਤੋਂ ਜ਼ਿਆਦਾ ਕੁਝ ਵੀ ਯਾਦ ਨਹੀਂ ਰੱਖ ਸਕਦੇ। ਗੱਲ ਕਰਦੇ ਸਮੇਂ 1-2 ਸੈਂਟੈਂਸ ਤੋਂ ਬਾਅਦ ਇਹ ਭੁੱਲ ਜਾਂਦੇ ਹਨ ਕਿ ਕੀ ਗੱਲ ਹੋ ਰਹੀ ਹੈ। ਬਿਮਾਰੀ ਤੋਂ ਪਹਿਲਾਂ ਉਸ ਨੂੰ ਆਪਣੀ ਜ਼ਿੰਦਗੀ ਦੀਆਂ ਕੁਝ ਗੱਲਾਂ ਹੀ ਯਾਦ ਹਨ। ਉਸ ਨੂੰ ਆਪਣੇ ਬੱਚੇ ਤਾਂ ਯਾਦ ਹਨ, ਪਰ ਉਸ ਨੂੰ ਉਹਨਾਂ ਦੇ ਨਾਮ ਯਾਦ ਨਹੀਂ। ਇਹੀ ਨਹੀਂ, ਉਸ ਨੂੰ ਆਪਣੀ ਦੂਸਰੀ ਬੀਵੀ ਵੀ ਯਾਦ ਨਹੀਂ। ਆਪਣੀ ਬੀਵੀ ਨੂੰ ਮਿਲਣ ਸਮੇਂ ਕਲਾਈਵ ਨੂੰ ਲੱਗਦਾ ਹੈ ਕਿ ਉਹ ਉਸ ਨਾਲ ਪਹਿਲੀ ਵਾਰੀ ਮਿਲ ਰਹੇ ਹਨ। ਕਲਾਈਵ ਇੱਕ ਮਿਊਜ਼ੀਸ਼ੀਅਨ ਹਨ ਅਤੇ ਉਹ ਇੱਕ ਪਿਆਨੋ ਆਰਟਿਸਟ ਹਨ, ਪਰ ਡਾਕਟਰਸ ਲਈ ਹੈਰਾਨੀ ਵਾਲੀ ਗੱਲ ਇਹ ਹੈ ਕਿ ਬੇਸ਼ੱਕ ਉਹ 7 ਸੈਕਿੰਡ ਤੋਂ ਜ਼ਿਆਦਾ ਕੁਝ ਵੀ ਯਾਦ ਨਹੀਂ ਰੱਖ ਸਕਦੇ, ਪਰ ਉਹ ਪਿਆਨੋ ਦੀਆਂ ਧੁਨਾਂ ਬਿਨਾਂ ਭੁੱਲਿਆਂ ਸਹੀ ਤਰੀਕੇ ਨਾਲ ਬਹੁਤ ਵਧੀਆ ਵਜਾ ਸਕਦੇ ਹਨ। ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਇਹ ਕਿਸ ਤਰ੍ਹਾਂ ਵਜਾ ਰਹੇ ਹਨ ਤਾਂ ਕਲਾਈਵ ਦੇ ਕੋਲ ਇਸ ਦਾ ਕੋਈ ਵੀ ਜਵਾਬ ਨਹੀਂ ਹੁੰਦਾ। ਡਾਕਟਰਸ ਦਾ ਮੰਨਣਾ ਹੈ ਕਿ ਹਿਸਟਰੀ ਵਿੱਚ ਇਸ ਬਿਮਾਰੀ ਦਾ ਇੰਨਾ ਜ਼ਿਆਦਾ ਅਜੀਬ ਕੇਸ ਅੱਜ ਤੱਕ ਨਹੀਂ ਦੇਖਿਆ ਗਿਆ ਹੈ। ਨੰਬਰ 1, ਕੀ ਕਦੀ ਇਸ ਤਰ੍ਹਾਂ ਹੋ ਸਕਦਾ ਹੈ ਕਿ 33,000 ਫੁੱਟ ਦੀ ਉਚਾਈ ਤੋਂ ਕੋਈ ਬਿਨਾਂ ਪੈਰਾਸ਼ੂਟ ਤੋਂ ਡਿੱਗੇ ਅਤੇ ਫਿਰ ਜਿੰਦਾ ਵੀ ਬਚ ਜਾਵੇ? ਸਮੁੰਦਰ ਵਿੱਚ ਪਾਣੀ ਵਿੱਚ ਡਿੱਗਣ ਤੇ ਸ਼ਾਇਦ ਬਚ ਵੀ ਜਾਵੇ, ਪਰ ਇੱਥੇ ਗੱਲ ਹੋ ਰਹੀ ਹੈ ਜ਼ਮੀਨ ਉੱਪਰ ਡਿੱਗਣ ਦੀ। ਇਹ ਹੈ ਵੇਸ਼ਨਾ ਵਲੋਵਿਕ ਜੋ ਤਕਰੀਬਨ 33,000 ਫੁੱਟ ਜਾਣੀ ਕਿ 10,000 ਮੀਟਰ ਦੀ ਹਾਈਟ ਤੋਂ ਜਹਾਜ਼ ਤੋਂ ਬਿਨਾਂ ਪੈਰਾਸ਼ੂਟ ਤੋਂ ਡਿੱਗੀ ਅਤੇ ਜਿੰਦਾ ਵੀ ਬਚ ਗਈ। ਆਖਿਰ ਇਹ ਸਭ ਕੁਝ ਹੋਇਆ ਕਿਵੇਂ? ਇੰਨੀ ਉਚਾਈ ਤੋਂ ਡਿੱਗਣ ਤੋਂ ਬਾਅਦ ਵੀ ਇਹ ਜਿੰਦਾ ਕਿਵੇਂ ਬਚ ਗਈ? ਇਸ ਦੇ ਪਿੱਛੇ ਵੀ ਬਹੁਤ ਇੰਟਰਸਟਿੰਗ ਕਹਾਣੀ ਹੈ। 26 ਜਨਵਰੀ 1972 ਨੂੰ ਜੈਟ ਯੂਗੋਸਲਾਵ 에ਅਰਲਾਈਨ ਦਾ ਇੱਕ ਜਹਾਜ਼ ਸਵੀਡਨ ਤੋਂ ਸਰਬੀਆ ਜਾ ਰਿਹਾ ਸੀ। ਇਸ ਜਹਾਜ਼ ਵਿੱਚ 23 ਸਾਲ ਦੀ ਵੇਸ਼ਨਾ ਐਜ਼ ਏ ਫਲਾਈਟ ਅਟੈਂਡੈਂਟ ਜੌਬ ਕਰ ਰਹੀ ਸੀ। ਇਸ ਕੰਮ ਵਿੱਚ ਸਿਰਫ ਉਸ ਨੂੰ ਅਜੇ 8 ਮਹੀਨੇ ਹੀ ਹੋਏ ਸਨ।
ਉਸ ਦਿਨ ਅਸਲ ਵਿੱਚ ਵੇਸ਼ਨਾ ਦੀ ਛੁੱਟੀ ਸੀ, ਪਰ ਵੇਸ਼ਨਾ ਨਾਮੀ ਦੂਜੀ ਫਲਾਈਟ ਅਟੈਂਡੈਂਟ ਦੇ ਨਾਮ ਨਾਲ ਉਸ ਦਾ ਨਾਮ ਮੈਚ ਹੋ ਜਾਣ ਕਾਰਨ ਕਿਸਮਤ ਉਸ ਨੂੰ ਛੁੱਟੀ ਵਾਲੇ ਦਿਨ ਵੀ ਡਿਊਟੀ ਉੱਪਰ ਲੈ ਆਈ ਸੀ। ਦੁਪਹਿਰ ਦੇ 4:01 ਤੇ ਜਿਵੇਂ ਹੀ ਜਹਾਜ਼ ਚੈੱਕ ਰਿਪਬਲਿਕ ਦੇ ਉੱਪਰ ਪਹੁੰਚਿਆ ਤਾਂ ਅਚਾਨਕ ਉਸ ਦੇ ਲਗੇਜ ਏਰੀਆ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ। ਇਹ ਇੱਕ ਬੰਬ ਬਲਾਸਟ ਸੀ ਜਿਸ ਨੇ ਜਹਾਜ਼ ਦੇ 3 ਟੁਕੜੇ ਕਰ ਦਿੱਤੇ ਸਨ। ਉਸ ਸਮੇਂ ਜਹਾਜ਼ ਆਪਣੀ ਪੂਰੀ ਉਚਾਈ 33,000 ਫੁੱਟ ਉੱਪਰ ਸੀ। ਇੰਨੀ ਉਚਾਈ ਉੱਪਰ ਟੈਂਪਰੇਚਰ ਮਾਈਨਸ ਵਿੱਚ ਅਤੇ ਆਕਸੀਜਨ ਨਾ ਦੇ ਬਰਾਬਰ ਹੁੰਦਾ ਹੈ। ਜਿਵੇਂ ਹੀ ਜਹਾਜ਼ ਦੇ ਟੁਕੜੇ ਹੋਏ ਤਾਂ ਕੈਬਿਨ ਦਾ ਪ੍ਰੈਸ਼ਰ ਖਤਮ ਹੋ ਗਿਆ ਅਤੇ ਕ੍ਰਿਊ ਮੈਂਬਰ ਸਮੇਤ ਜਹਾਜ਼ ਦੇ ਸਾਰੇ ਪੈਸੇਂਜਰ ਜਹਾਜ਼ ਤੋਂ ਬਾਹਰ ਖਿੱਚੇ ਗਏ। ਵੇਸ਼ਨਾ ਦੀ ਖੁਸ਼ਕਿਸਮਤੀ ਸੀ ਕਿ ਉਹ ਜਹਾਜ਼ ਦੇ ਪਿਛਲੇ ਹਿੱਸੇ ਵਿੱਚ ਡਰਿੰਕ ਟਰਾਲੀ ਦੇ ਪਿੱਛੇ ਫਸ ਗਈ, ਜਿਸ ਦੀ ਵਜ੍ਹਾ ਨਾਲ ਉਹ ਲੋ ਪ੍ਰੈਸ਼ਰ ਜ਼ੋਨ ਵਿੱਚ ਡਰੈਗ ਨਾ ਸਕੀ। ਤੇਜ਼ੀ ਨਾਲ ਹੇਠਾਂ ਡਿੱਗਾ ਜਹਾਜ਼ ਪਹਿਲਾਂ ਤਾਂ ਇੱਕ ਦਰਖਤ ਅਤੇ ਫਿਰ ਬਰਫ਼ ਉੱਪਰ ਜਾ ਕੇ ਡਿੱਗਾ ਤੇ ਸ਼ਾਇਦ ਇਹ ਹੀ ਕਾਰਨ ਸੀ ਕਿ ਵੇਸ਼ਨਾ ਦੀ ਜਾਨ ਬਚ ਗਈ। ਇਸ ਕਹਾਣੀ ਵਿੱਚ ਸਿਰਫ ਇੱਕ ਹੀ ਇਤਫਾਕ ਨਹੀਂ ਸੀ ਬਲਕਿ ਹੋਰ ਵੀ ਹੈ। ਵੇਸ਼ਨਾ ਦੇ ਡਿੱਗਣ ਤੋਂ ਬਾਅਦ ਜਿਸ ਸ਼ਖਸ ਨੇ ਸਭ ਤੋਂ ਪਹਿਲਾਂ ਵੇਸ਼ਨਾ ਦੀਆਂ ਚੀਕਾਂ ਸੁਣੀਆਂ ਉਹ ਇੱਕ ਰਿਟਾਇਰ ਮੈਡਿਕ ਸੀ, ਜਿਸ ਨੇ ਰੈਸਕਿਊ ਵਰਕਰ ਦੇ ਪਹੁੰਚਣ ਤੋਂ ਪਹਿਲਾਂ ਹੀ ਵੇਸ਼ਨਾ ਨੂੰ ਫਸਟ ਏਡ ਦੇ ਦਿੱਤੀ ਸੀ। ਇਸ ਹਾਦਸੇ ਵਿੱਚ ਵੇਸ਼ਨਾ ਦੇ ਸਰੀਰ ਦੀਆਂ ਸਾਰੀਆਂ ਹੱਡੀਆਂ ਟੁੱਟ ਗਈਆਂ। ਉਹ 3 ਦਿਨ ਕੋਮਾ ਵਿੱਚ ਰਹੀ, ਪਰ 10 ਮਹੀਨਿਆਂ ਤੋਂ ਬਾਅਦ ਉਹ ਆਪਣੇ ਪੈਰਾਂ ਉੱਪਰ ਖੜੀ ਹੋ ਗਈ ਸੀ। ਡਾਕਟਰ ਦਾ ਕਹਿਣਾ ਸੀ ਕਿ ਇਤਫਾਕ ਨਾਲ ਜਹਾਜ਼ ਕ੍ਰੈਸ਼ ਦੇ ਸਮੇਂ ਵੇਸ਼ਨਾ ਦਾ ਬਲੱਡ ਪ੍ਰੈਸ਼ਰ ਲੋ ਸੀ, ਜਿਸ ਨੇ ਉਸ ਦਾ ਦਿਲ ਫਟਣ ਤੋਂ ਬਚਾ ਲਿਆ। ਚੰਗੀ ਕਿਸਮਤ ਕਹੋ ਜਾਂ ਐਕਸਟਰਾ ਆਰਡੀਨਰੀ ਇਨਸਾਨ, ਵੇਸ਼ਨਾ ਨੂੰ ਸਭ ਤੋਂ ਜ਼ਿਆਦਾ ਹਾਈਟ ਤੋਂ ਬਗੈਰ ਪੈਰਾਸ਼ੂਟ ਤੋਂ ਡਿੱਗਣ ਤੇ ਫਿਰ ਜਿੰਦਾ ਬਚ ਜਾਣ ਤੇ ਗਿਨੀਸ ਬੁੱਕ ਨੇ ਵਰਲਡ ਰਿਕਾਰਡ ਵੀ ਦਿੱਤਾ। ਕ੍ਰੈਸ਼ ਤੋਂ ਬਾਅਦ 46 ਸਾਲ ਦੀ ਜ਼ਿੰਦਗੀ ਗੁਜ਼ਾਰਨ ਤੋਂ ਬਾਅਦ 2016 ਵਿੱਚ 66 ਸਾਲ ਦੀ ਉਮਰ ਵਿੱਚ ਉਸ ਦੀ ਨੈਚੁਰਲ ਮੌਤ ਹੋਈ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮਚ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਵਿੱਚ।